बिस्मिल्लाहिर्रहमानिर्रहीम अस्सलाम वालेकुम मेरे तमाम भैन भाइयों की हाल है तुहाडा सब दा उम्मीद करदा तुसीं ठीक हो सो अलहमदुलिल्लाह मैं बिल्कुल ठीक ठाक हाँ मेरे तमाम भैन भाई जिथे भी रहन खुश रहन आबाद रहन सदा हसदे मुस्कुराते रहन अल्लाह ताला तमाम भैन भाइयों दियाँ जो भी मुश्किलें मुसीबतें परेशानियां अल्लाह ताला तमाम भैन भाइयों दियाँ दूर करे तो आसानियाँ पैदा फरमाए। तो अज मैं आया हैगा पहले ही बार इत्थे बार देखो सरसों वगैरह किन्नी प्यारी होई खड़ी। तो असी पकाना है अज साग अगले दिन तो असी पकाना सी लेकिन सानू मिलिया नहीं तो अज सानू साग मिल गया। तो हुण असी आया इत्थे बाहर इत्थों कोई मेथी तो दाने तो इहो जे पालक वगैरह जो भी है ना सिस्टम तो वह सारा लै जावांगे तो फिर कोई साग भी बन के लै जावांगे नाल। मैं क्या चलो अपने भैनों भाइयों नूं विलेज दियां जो फसलां वगैरह प्यारियां प्यारियां हैगियां वह तमाम दिखावांगे। तो असीं आए हां रावल बाजी तो बेगम साहब तीन चार जने ते ओ दे पर भाई सान ही ना वो भी वधा है वो असले चो गाजरां दी ना विच सफाई करदा वधा है विच गोंगलू वगैरह ते ओ हर शै ना वो विच पटदा वधा है ते बाकी की लई वधा ओ तो पटिया तो इन्ने खले ओनु तो पट ले ओ थोड़े अच्छा अच्छा आइदे गने ते ओ घट है ना वार वल दे वार बाकी माशाल्लाह गाजर ही ना गाजर ही माशाल्लाह बहुत प्यारियां प्यारियां ये गाजर ही होर दस पंद्रह दिन ना असं पटनिया है तो यह भी नाल नाल जिमें जिमें होया ना ये शेयर करांगे तमाम भैन भाई ना। ये गाजर भाई सान हो अठवें हिस्से से गड़ी हुई है अठवें हिस्से मतलब अठ गाजर हो ना तो एक गाजर इन्हों की बाकी दियाँ सत गाजर जो है ना वो मालकों दिया अठवें हिस्सा होंगे है। तो बाकी माशाल्लाह जो है दाने देखो माशाल्लाह किन्ने प्यारे प्यारे वेख ले मेरे घर आए तो तुम पता हो एक एक ही बूटा खड़ा होया तो यह तो माशाल्लाह वेखो किन्ने प्यारे बूटा मारी खले अच्छा ये उनके नालों ना बाद गड़ीजे आन तो ये मेथी वगैरह बहुत प्यारी खली है देखो माशाल्लाह किन्ना खूबसूरत लगता पे। बाकी माशाल्लाह ये लहसुन वगैरह भी काफ़ी होया खल ऐसा लवाया बेगम साहब तो मैं समझना भी लहसुन वगैरह लवाया तो ये बाजी जो है ना कटाई करती वी पालक की हाँ छुरी नाल वढ़नी चाहिए तो बेगम का काम है सिर्फ पालक इकट्ठी करना है हाँ जी इन्नी वाट ली अस बस बड़ी है नहीं और बाटर की हो गया नहीं और मेथी दूसरी ओ वाला जो बूटा खला ना वे कितना प्यारा खला है नहीं ज्यादा हो जाने है ज्यादा हो जाने है खराब की करनी है सही। बाकी दाने दूने तो उठो मेथी दी भी अली ना कटाई करनी हैगी बाकी ओदू पालक तो काट ली लेकिन मेथी दी होना जो है ना कटाई छुरी नाल हो रही है हां जी छुरी नाल क्योंकि मैंने दातरी नाल ना अजीब ज्यादा लगता है ते भाई सान है ना गाजरां विचों मतलब गाजरां की सफाई करता पता गोंगलू मूलियां हर छप्पर चुप साफ करता पता भी कोई एक अद्धी रह ना जाए तो गोंगलू पट्टी पता मिठे है ना हाँ खा के चेक करने है ना सुहा सुहा तो सट ले लेकिन तुसा कोई नहीं पाई हाँ पानी पूनी लाने वाला होया पै क्योंकि बिलकुल ना खुशकरी हो पाई। बाकी गाजर हूँ किन्ने किन्ने एक दिन तो शुरू करनी आप पंद्रह एक दिन तो लागे दस एक दिन है ना हाँ दस एक दिन कंप्लीट हो जानी है क्योंकि ना काफ़ी वड्डिया वड्डिया हुई खड़िया गाजर देखो बहुत ही ना बी फिट होया खड़ा काम हूं तो किस चीज़ का बूटा सौंफ अच्छा आ है सौंफ सौंफ का बूटा है एक पकावी सरयों ते इंदा ना तेल वगैरह निकलता है सिर सुर ते भी लगता है ते मझां गावां नूं दिपदा है ते भी सरसों का तेल इंदा तेल निकलता है
ਬਾਕੀ ਬਾਜੀ ਅਤੇ ਬੇਗਮ ਸਾਹਿਬ ਨੇ ਸਾਗ ਬਣਦੇ ਬਣਦੇ ਅਤੇ ਬਾਕੀ ਦਾ ਜੋ ਸਮਾਨ ਹੈ ਨਾ ਉਹ ਪਾਲਕ ਵਗੈਰਾ ਉਹ ਰਾਵਲ ਨੂੰ ਨਪਾ ਦਿੱਤੀ ਅਤੇ ਮੈਂ ਵੀ ਜਾਣਾ ਹੈਗਾ। ਮਾਸ਼ਾਅੱਲਾ ਇਹ ਹੈਗੀ ਮਿੱਠੀ ਸਰੇਆਂ ਦਾ ਸਾਗ ਬਣਦਾ, ਬਾਕੀ ਤਾਂ ਕਾਲੀ ਕੁਲੀ ਵਿੱਚ ਗੱਡੀ ਹੋਈ ਹੁੰਦੀ ਨਹੀਂ ਅਤੇ ਉਹ ਸਹੀ ਨਹੀਂ ਬਣਦੀ। ਦੇਖੋ ਮਾਸ਼ਾਅੱਲਾ ਮਾਸ਼ਾਅੱਲਾ। ਬਾਕੀ ਕਣਕ ਦੇਖੋ ਮਾਸ਼ਾਅੱਲਾ ਕਿੰਨੀ ਪਿਆਰੀ ਹੋਈ ਖਲੀ ਹੈਗੀ। ਦੇਖੋ ਬਹੁਤ ਦਿਨਾਂ ਦੇ ਨਾ ਅਸੀਂ ਕੋਸ਼ਿਸ਼ ਕਰਦੇ ਵਧੇ ਹਾਂ ਵੀ ਅਸੀਂ ਸਾਗ ਪਕਾਈਏ ਸਾਗ ਪਕਾਈਏ, ਲੇਕਿਨ ਵਿੱਚੋਂ ਕਾਫੀ ਦਿਨ ਮਿਲਿਆ ਨੇ ਅਤੇ ਅੱਜ ਅਸੀਂ ਇੱਕ ਘਰ ਕੋਲ ਪੁੱਛਿਆ ਵੀ ਸਾਗ ਜੇ ਤੁਹਾਡਾ ਸਾਨੂੰ ਚਾਹੀਦਾ ਹੋਵੇ ਵੀ ਬਣ ਲਈ ਉੱਥੇ ਜਾ ਕੇ। ਅਸਲ ਵਿੱਚ ਜ਼ਿਆਦਾਤਰ ਨਾ ਮੱਝਾਂ ਦੇ ਪੱਠੇ ਵਗੈਰਾ ਗੱਡੇ ਹੁੰਦੇ ਨੇ ਅਤੇ ਜ਼ਿਆਦਾਤਰ ਜੋ ਹੈ ਨਾ ਉਹ ਸਾਗ ਖੋਵਣ ਨਹੀਂ ਦਿੰਦੇ, ਇਸ ਲਈ ਬਹੁਤ ਮਸਲਾ ਬਣਦਾ ਹੈ। ਅਸਲ 'ਚ ਬਾਈ ਸਾਨ ਹੋ ਰਹਿੰਦਾ ਆਪਣਾ ਜਿੱਥੋਂ ਪੱਠੇ ਚਵਾਏ ਗਏ ਮੈਂ ਉਹ ਸਾਰੇ ਫੁੱਲ ਨਿਕਲੇ ਆਏ ਨੇ ਸਾਰੇ ਹੁੰਦੇ। ਬਾਕੀ ਉਹ ਸ਼ੁਰੂ ਸ਼ੁਰੂ ਤੋਂ ਸਾਗ ਜੇ ਸਲਾਉਂਦੇ ਨਾ ਉਸ ਆਸਾਨੀ ਨਾਲ ਮਿਲ ਜਾਂਦਾ, ਲੇਕਿਨ ਬਾਅਦ 'ਚ ਮੁਸ਼ਕਿਲ ਮਿਲਦਾ। ਅਤੇ ਖੱਜੀ ਦੇਖੋ ਕਿੰਨੀ ਉੱਚੀ ਹੈਗੀ, ਕਮ ਅਜ਼ ਕਮ 50-60 ਫੁੱਟ ਤਾਂ ਹੋਣੀ ਹੈ ਅਤੇ ਕਾਫੀ ਪਿਆਰੇ ਅਤੇ ਕਾਫੀ ਮੋਟੀ ਇਹਦਾ ਨਾ ਬਹੁਤ ਵੱਡਾ ਹੈਗਾ। ਦੇਖੋ ਇਹਦੇ ਵਿੱਚ ਪਿੱਪਲ ਵਗੈਰਾ ਅਤੇ ਹੋਰ ਹੀ। ਹਾਂਜੀ ਚਲੀਏ, ਹਾਂ ਹੋ ਗਿਆ, ਹਾਂ ਚਲੋ ਇਹ ਕਾਫੀ ਹੈ ਸਾਗ। ਅਤੇ ਹੁਣ ਚੱਲਦੇ ਹਾਂ ਘਰ, ਅਤੇ ਘਰ ਜਾ ਕੇ ਨਾ ਸਾਗ ਦੀ ਜੋ ਹੈ ਨਾ ਟੋਟਲ ਰੈਸਪੀ ਸ਼ੇਅਰ ਕਰਨੇ ਹਾਂ। ਅਤੇ ਨਾ ਅਸੀਂ ਪਹੁੰਚ ਆਏ ਹਾਂ ਇੱਥੇ ਘਰ ਸਾਗ ਵਗੈਰਾ ਲੈ ਕੇ, ਅਤੇ ਅੰਮੀ ਜਾਨ ਜੋ ਹੈ ਨਾ ਉਹਨਾਂ ਨੂੰ ਅਲੱਹਦਾ ਸਾਗ ਹੈਗਾ ਉਹ ਅਲੱਹਦਾ ਛਿਲਾਈ ਕਰਦੀ ਪਈ ਸਾਗ ਦੀ, ਅਤੇ ਇੱਦੇ ਬਾਜੀ ਅਲੱਹਦਾ ਛਿਲਾਈ ਕਰ ਰਹੀ ਹੈ ਸਾਗ ਦੀ, ਅਤੇ ਨਾਲ ਬੇਗਮ ਸਾਹਿਬ ਵੀ ਛਿਲਾਈ ਵੀ ਰਲ ਮਿਲ ਕੇ ਜੋ ਹੈ ਨਾ ਕੰਮ ਸਾਰਾ ਜੋ ਹੈ ਨਾ ਜਲਦੀ ਜਲਦੀ ਕੰਪਲੀਟ ਕਰਕੇ ਜਲਦੀ ਜਲਦੀ ਪਕਾਵਾਂਗੇ, ਕਿਉਂਕਿ ਇਹਦੇ 'ਤੇ ਟਾਈਮ ਕਾਫੀ ਲੱਗਦਾ ਹੈਗਾ ਅਤੇ ਸ਼ਾਮ ਤੋਂ ਪਹਿਲੇ ਪਹਿਲੇ ਨਾ ਇਹਨੂੰ ਪਕਾਉਣਾ। ਹਾਲੀ ਕੋਈ ਬਾਲਣ ਦਾ ਇੰਤਜ਼ਾਮ ਕਰਨਾ ਹੈ ਕਿਉਂਕਿ ਇਹ ਜੋ ਹੈ ਨਾ ਗਿੱਲਾ ਇਹਦੇ 'ਤੇ ਤਾਂ ਨਹੀਂ ਬਲਦੀ ਪੱਕਦਾ, ਬਲਕਿ ਇਹਦਾ ਕੋਈ ਹਿਸਾਬ ਕਿਤਾਬ ਨਾਲੇ ਇਹਦੀ ਕਾਫੀ ਟੈਨਸ਼ਨ ਬਣੀ ਖੜੀ ਹੈ ਵੀ ਖਤਮ ਹੋਇਆ ਪਿਆ ਸਾਡਾ, ਸਿਰਫ ਇੰਨਾ ਹੀ ਪਿਆ ਹੋਇਆ ਅਤੇ ਖਤਮ ਹੋ ਗਿਆ। ਬਾਅਦ ਬਹੁਤ ਟੈਨਸ਼ਨ ਬਣ ਜਾਣੀ ਸਾਨੂੰ ਵੀ ਕਿਦੋਂ ਲੱਭਣਾ ਹੈਗਾ, ਅੱਲਾਹ ਤਾਲਾ ਦੇਵੇਗਾ ਇਨਸ਼ਾਅੱਲਾ ਗੁੰਜਾਇਸ਼ ਅਤੇ ਲੈ ਲਵਾਂਗੇ। ਬਾਕੀ ਆ ਛਿਲਾਈ ਵਗੈਰਾ ਹੋ ਜਾਂਦੀ ਨਾ ਅਤੇ ਉਸ ਤੋਂ ਬਾਅਦ ਜੋ ਹੈ ਨਾ ਇਹਦੀ ਉਹ ਕੁਤਰਾਈ ਹੋਵੇਗੀ। ਬਾਕੀ ਮਾਸ਼ਾਅੱਲਾ ਪਾਲਕ ਅਤੇ ਮੇਥੀ ਵਗੈਰਾ ਤਾਂ ਜੋ ਕੁਤਰੀ ਗਈ ਹੈਗੀ, ਅਤੇ ਹੈਗਾ ਗਾਉਂ ਦਾ ਦੇਸੀ ਤਰੀਕਾ ਜਿਹਦੇ 'ਤੇ ਨਾ ਵੀ ਦਾਤ 'ਤੇ ਮਸ਼ੀਨ ਮਸ਼ੂਨ ਤਾਂ ਹੈ ਕੋਈ ਨਾ, ਦਾਤ 'ਤੇ ਨਾ ਕੁਤਰਨ ਦੇ, ਅਤੇ ਕਾਫੀ ਸਾਲਾਂ ਦਾ ਇਹ ਹੀ ਇੱਥੇ ਰੂਟੀਨ ਚੱਲਦੀ ਪਈ ਦਾਤ ਵਗੈਰਾ 'ਤੇ ਨਾ ਵੀ ਕੁਤਰ ਕੇ ਸਾਗ ਸੋਗ ਪਕਾਉਂਦੇ ਹੈਗੇ। ਗੰਦਲਾਂ ਵਗੈਰਾ ਵੀ ਛਿਲੀ ਗਈਆਂ ਸਾਰੀਆਂ, ਦੇਖੋ ਹੁਣ ਕਿੰਨੀਆਂ ਪਿਆਰੀਆਂ ਲੱਗਦੀਆਂ ਪਈਆਂ, ਛਿਲ ਛੁਲ ਕੇ ਨਾ ਹੁਣ ਕੁਤਰਦੇ ਪਏ ਹਾਂ ਅਤੇ ਕੁਤਰੀ ਜਾਂਦਾ ਨਾ ਇੱਕੋ ਜੇ ਇਹਦੇ ਵੀ ਕੋਈ ਜਾਚ ਹੀ ਹੁੰਦੀ ਹੈ ਨਾ, ਹੋਰ ਕੁਤਰਨਾ ਪੈਂਦਾ ਜਾਚ ਨਾਲ, ਜੇ ਨਾ ਜਾਚ ਆਵੇ ਤਾਂ ਆ ਇੱਕ ਬਾਤ ਇੱਥੋਂ ਹੀ ਲਾ ਕੇ ਰੱਖ। ਹਾਂ ਕਿਉਂਕਿ ਦਾਤ ਕਾਫੀ ਤੇਜ਼ ਹੁੰਦਾ ਹੈ ਨਾ, ਅਤੇ ਬਾਕੀ ਕੋਈ ਕਸਰ ਇਹਦੀ ਮੈਂ ਕੱਢੀ ਹੋਈ, ਮੈਂ ਕੋਈ ਤੇਜ਼ ਕੀਤਾ ਹੋਇਆ ਇਹਨੂੰ ਗਰੈਂਡਰ 'ਤੇ, ਕੋਈ ਅੱਗੇ ਤੇਜ਼ ਆ ਕੋਈ ਮੈਂ ਕਰ ਸਕਿਆ, ਇਹਦਾ ਬਹੁਤ ਹਿਸਾਬ ਕਿਤਾਬ ਲਾ ਕੇ ਰੱਖਣਾ ਪੈਂਦਾ ਹੈ। ਅਤੇ ਅੰਮੀ ਜਾਣ ਦਾ ਮੈਨੂੰ ਲੱਗਦਾ ਸਾਗ ਮੌਕੇ ਚੁੱਕ ਦੇਣਾ, ਤੁਸੀਂ ਰਹਿਣ ਦਿਓ ਆਪੇ ਕਰ ਲਈ ਸਨ, ਤੁਸੀਂ ਆਰਾਮ ਫਰਮਾਓ। ਮੇਰਾ ਇਹ ਪਾਵਰ ਬੈਂਕ ਜੋ ਹੈ ਨਾ ਮੈਨੂੰ ਇਹਦਾ ਬਹੁਤ ਮਸਲਾ ਬਣਿਆ ਹੋਇਆ, ਇਹਦੇ 'ਤੇ ਮੋਬਾਈਲ ਚਾਰਜ ਕਰ ਕਰਕੇ ਮੈਂ ਥੱਕ ਜਾਂਦਾ, ਹੁਣ ਤਾਂ ਮੋਬਾਈਲ ਮੇਰਾ ਖਰਾਬ ਹੋਇਆ ਖਲਾ ਇਹਦੇ 'ਤੇ ਚਾਰਜ ਹੋ ਕੇ, ਕਿਉਂਕਿ ਚਾਰਜ ਚੂਰਾ ਜਾਇਆ ਕੋਈ ਨਾ, ਚਾਰਾ ਜੰਮੀ ਬਹੁਤ ਮਹਿੰਗਾ ਆਉਂਦਾ ਹੁੰਦਾ ਹੈਗਾ, ਅਤੇ ਇੰਨੀ ਸਾਡੇ ਕੋਲ ਹਾਲੀ ਗੁੰਜਾਇਸ਼ ਨਹੀਂ ਹੈਗੀ। ਪਾਵਰ ਬੈਂਕ ਤਾਂ ਮੇਰੇ ਕੋਲ ਸ਼ੁਰੂ ਤੋਂ ਆ ਅਤੇ ਹੁੰਦੇ 'ਤੇ ਹੁਣ ਮੈਂ ਕਰਦਾ ਇਹਨੂੰ ਪਹਿਲੇ ਕਰਨਾ ਫੁੱਲ, ਫਿਰ ਮੋਬਾਈਲ ਨੂੰ ਕਰਨਾ। ਬਾਕੀ ਸਾਗ ਕੁਤਰੇ ਜਾਂਦਾ ਨਾ ਅਤੇ ਫਿਰ ਚੁੱਲ੍ਹੇ 'ਤੇ ਹੰਡੀ ਰੱਖਦੇ ਹਾਂ ਅਤੇ ਪਕਾਉਂਦੇ ਹਾਂ। ਬਾਕੀ ਮਾਸ਼ਾਅੱਲਾ ਸਾਗ ਦੀ ਜੋ ਡੇਰੀ ਹੈ ਨਾ, ਸਾਗ ਦੀ ਡੇਰੀ ਤਾਂ ਲੱਗ ਚੁੱਕੀ ਹੈ ਅਤੇ ਨਾਲ ਉਹਨਾਂ ਬਾਜੀ ਹੋਰੀ ਮਿਰਚਾਂ ਬਣਾ ਰਹੇ ਜੇ, ਜਿੰਨੀਆਂ ਮਿਰਚਾਂ ਹੈ ਨਾ ਇੱਕ ਵਾਰੀ ਤੈਨੂੰ ਵੇਖ ਕੇ ਦਿਲ ਹੀ ਕੰਬ ਗਿਆ ਵੀ ਇੰਨੀਆਂ ਮਿਰਚਾਂ ਅਸੀਂ ਖਾਣੀਆਂ ਕਿੰਨੀਆਂ, ਅਤੇ ਸਾਰੀਆਂ ਸਾਗ ਵਿੱਚ ਪਾਉਣੀਆਂ ਹਨ ਅਤੇ ਬੇਗਮ ਸਾਹਿਬ ਜੋ ਹੈ ਨਾ ਨਾਲ ਮਿਰਚਾਂ ਕੁੱਟੀ ਜਾਂਦੀ ਅਤੇ ਬਾਜੀ ਹੋਰੀ ਇਹਨਾਂ ਦੀ ਜੋ ਹੈ ਨਾ
ਇਹ ਡੰਡਲੀਆਂ ਇਹ ਲਾ ਲਾ ਕੇ ਰੱਖੀ ਜਾਂਦੀਆਂ ਹੈਗੀਆਂ ਅਤੇ ਬਸ ਮਿਰਚਾਂ ਹੀ ਹੈ ਹੁਣ ਆਖਰੀ ਪਾਰਟ ਹੈ ਨਾ ਹਾਂਜੀ ਪਾ ਕੇ ਤਾਂ ਰੱਖਣੇ ਆ ਉੱਤੇ ਫਿਰ ਇਹ ਨਾ ਜੋ ਹੈ ਨਾ ਕੰਮ ਕੰਪਲੀਟ ਹੋ ਜਾਏਗਾ ਅਤੇ ਬਸ ਠੀਕ ਹੋ ਗਿਆ ਅਤੇ ਬਾਕੀ ਅਲਹਮਦੁਲਿਲਾ ਹੁਣ ਦੇਖੋ ਨਾ ਮਾਸ਼ਾਅੱਲਾ ਕਿੰਨਾ ਪਿਆਰਾ ਲੱਗਦਾ ਪਿਆ ਅਤੇ ਆਹ ਦੇਖੋ ਇੱਧੇ ਆ ਰਹੀਆਂ ਨੇ ਮਰਚਾਂ ਦੀਆਂ ਡਲਰੀਆਂ ਸੱਡੀਆਂ ਉਦੋਂ ਇੱਦੇ ਕੁਤਰੀ ਰਹੀਆਂ ਹੈਗੀਆਂ ਬਾਕੀ ਮਾਸ਼ਾਅੱਲਾ ਹਾਂਡੀ ਜੋ ਹੈ ਨਾ ਹਾਂਡੀ ਰੱਖ ਦਿੱਤੀ ਉੱਤੇ ਅਤੇ ਅੱਗ ਵੀ ਦੂਣੀ ਦੁਖਦੀ ਪਈ ਹੈ ਫਿਲਹਾਲ ਅਤੇ ਬਾਜੀ ਜੋ ਹੈ ਨਾ ਸਾਗ ਸਟੋਏ ਵਿੱਚ ਹਾਂ ਦੁੱਧ ਹੈ ਨਾ ਸਾਗ ਪਹਿਲੇ ਦੁੱਧ ਹੈ ਕਿਉਂਕਿ ਇਹਦੇ ਵਿੱਚ ਜੋ ਹੁੰਦੀ ਨਾ ਰੇਤ ਵੇ ਰੇਤ ਜਾਂ ਕਚਰਾ ਮਚਰਾ ਉਹ ਨਿਕਲ ਜਾਂਦਾ ਹੈਗਾ ਇਸ ਲਈ ਅਤੇ ਇਹ ਇੱਕ ਵਾਰੀ ਤਾਂ ਨਹੀਂ ਪੂਰਾ ਆਉਣਾ ਹੈ ਤਿੰਨਾਂ ਚੌਂ ਵਾਰੀ ਨਾ ਵਿੱਚ ਸਾਗ ਪਾਉਣਾ ਕਿਉਂਕਿ ਜਿਵੇਂ ਜਿਵੇਂ ਉਬਲਦਾ ਜਾਣਾ ਨਾ ਉਵੇਂ ਉਵੇਂ ਥੱਲੇ ਹੁੰਦਾ ਜਾ ਸੀ ਅਤੇ ਉਵੇਂ ਉੱਤੋਂ ਹੋਰ ਬੰਦਾ ਪਾਏ ਜਾਂਦਾ ਹੈਗਾ ਕਿਉਂਕਿ ਸਾਗ ਕਾਫੀ ਹੈ ਅਤੇ ਇੱਕ ਵਾਰੀ ਤਾਂ ਨਹੀਂ ਪੂਰਾ ਆਉਣਾ ਬਾਕੀ ਸਾਰਾ ਰੇਤ ਰੂਤ ਆ ਇਹ ਧੋਪ ਜਾਂਦਾ ਅਤੇ ਮਾਸ਼ਾਅੱਲਾ ਮਾਸ਼ਾਅੱਲਾ ਇਹ ਤਾਂ ਵੇਖੋ ਨਾ ਦੋ ਬੁੱਕਾਂ ਨਾਲ ਸਗਲੀ ਫੁੱਲ ਹੋਈ ਪਈ ਹੈ ਅਤੇ ਹਾਲੀ ਉਹ ਪਿਛਾਂ ਹੋਰ ਕਾਫੀ ਸਾਰਾ ਪਿਆ ਹੋਇਆ ਸਾਗ ਹੈ ਕਾਫੀ ਵਾਰੀ ਪਾਉਣਾ ਪਾਉਣਾ ਹੈ ਨਾ ਜਿਵੇਂ ਜਿਵੇਂ ਉਬਲਦਾ ਜਾਣਾ ਹਾਂ ਦੋ ਵਾਰੀਆਂ ਜਿੱਦੇ ਚ ਕੀ ਫੁੱਲ ਹੋਈ ਪਈ ਹਾਂ ਇਹ ਤਾਂ ਵੱਡਾ ਸਗਲਾ ਹੁੰਦਾ ਨਾ ਉਹਦੇ ਵਿੱਚ ਸਹੀ ਹੈ ਅਤੇ ਅੱਗ ਅੱਗ ਵੀ ਮੁੱਝੀ ਪਈ ਅੱਗ ਵੀ ਮੁਸ਼ਕਿਲ ਕਰਦੀ ਪਈ ਅਤੇ ਮਾਸ਼ਾਅੱਲਾ ਬਗੈਰ ਐਕਸਪਾਇਰੀ ਡੇਟ ਵਾਲੀ ਨਾ ਰੈਸਪੀ ਸਾਡੀ ਤਿਆਰ ਹੋ ਗਈ ਹੈ ਅਤੇ ਇਹਦੇ ਨਾ ਕੋਈ ਐਕਸਪਾਇਰੀ ਡੇਟ ਨਹੀਂ ਅਤੇ ਅੱਜ ਦਾ ਸਾਰਾ ਕ੍ਰੈਡਿਟ ਜਾਂਦਾ ਅੱਗ ਨੂੰ ਅੱਗ ਬਲਦੀ ਰਹੀ ਹੈ ਅਤੇ ਸਾਡਾ ਜੋ ਸਾਗ ਹੈ ਨਾ ਸਾਗ ਤਿਆਰ ਹੋ ਗਿਆ ਮਾਸ਼ਾਅੱਲਾ ਹਾਂ ਜਲਦੀ ਤਿਆਰ ਹੋ ਗਿਆ ਨਾਲ ਬੇਗਮ ਸਾਹਿਬ ਹੋਰਾਂ ਨੇ ਬਹੁਤ ਮਿਹਨਤ ਕੀਤੀ ਹੈ ਸਾਗ ਪਕਾਉਣ 'ਤੇ ਅਤੇ ਇਸ ਲਈ ਨਾ ਬੇਗਮ ਨੂੰ ਅਤੇ ਅੱਗ ਨੂੰ ਕ੍ਰੈਡਿਟ ਜਾਂਦਾ ਹੈਗਾ ਬਾਕੀ ਮਾਸ਼ਾਅੱਲਾ ਤਿਆਰ ਹੋਇਆ ਖਲਾ ਬਸ ਹੁਣ ਇਹਦੀ ਉਹ ਮਧਨੇ ਵਾਲੀ ਜੋ ਹੈ ਨਾ ਉਹ ਰਹਿ ਗਈ ਹੈ ਸਿਰਫ ਹਾਂ ਬੇਗਮ ਨੂੰ ਜਾਂਦਾ ਉਹ ਮਧਨੇ ਵਾਲੀ ਰੂਟੀਨ ਜੀ ਉਹ ਰਹਿ ਗਈ ਹੈ ਸਿਰਫ ਜੋ ਵਿੱਚੋਂ ਮਧਨਾ ਹੈ ਨਾ ਹੁਣ ਹਾਂ ਤੂੰ ਤਾਂ ਅੱਗੇ ਬਾਲਣੀ ਹੈ ਤਾਂ ਅੱਗੇ ਮੇਰੀ ਡਿਊਟੀ ਹੁੰਦੀ ਚਲੋ ਆ ਸ਼ੁਕਰ ਹੈ ਤੇਰੀ ਹੋ ਗਈ ਬਾਕੀ ਆਪਦੇ ਅੰਮੀ ਵਾਲੇ ਅਜਾਨ ਆਇਆ ਅਤੇ ਅਜਾਨ ਹੀ ਖੇਡਦਾ ਵਾ ਓਏ ਹੈਲੋ ਅਜਾਨ ਉਹ ਡਿੱਗਣਾ ਅੱਗੇ ਅਮੀ ਨਾ ਭੁਲਾ ਡਿੱਗਦਾ ਹੀ ਸਾਗ ਤਾਂ ਪੱਕਿਆ ਅਤੇ ਮੇਰੀ ਡਿਊਟੀ ਸ਼ੁਰੂ ਹੋ ਗਈ ਇਹਦੇ ਮੱਧਨ 'ਤੇ ਕਿਉਂਕਿ ਪਕਾਉਣਾ ਇੰਨਾ ਕੰਮ ਹੈ ਤਿਆਰ ਵਿੱਚ ਮੱਧਣਾ ਮੇਰਾ ਕੰਮ ਹੈ ਅਤੇ ਹੇਠ ਸੇਕ ਹੀ ਪੱਤਾ ਤੱਤਾ ਪਾਉਂਦਾ ਪਿਆ ਉਹਦੇ ਚਿੱਟੇ ਪੈ ਰਹੇ ਬਾਕੀ ਮਾਸ਼ਾਅੱਲਾ ਜੋ ਗਿਓ ਹੈ ਨਾ ਗਰਮ ਹੋ ਗਿਆ ਸਾਗ ਵਿੱਚ ਪਾ ਰਹੇ ਹਾਂ ਅਤੇ ਨਾਲ ਹੀ ਨਾ ਬੇਗਮ ਸਾਹਿਬ ਹੋਰਾਂ ਨੇ ਜਲਦੀ ਜਲਦੀ ਜੋ ਹੈ ਨਾ ਪਕਾ ਦਿੱਤੇ ਅਤੇ ਉਹਦੇ ਜੋ ਹੈ ਨਾ ਅੰਮੀ ਅਤੇ ਰਾਵਲ ਅਤੇ ਬਿਲਾਵਲ ਉਹ ਵੀ ਬਹਿ ਗਏ ਨਾ ਅੱਜ ਦਸਤਰਖਾਨ ਵਿਛਾਇਆ ਅਤੇ ਦਸਤਰਖਾਨ 'ਤੇ ਨਾ ਸਾਰੇ ਮਿਲ ਕੇ ਬਹਿ ਕੇ ਰੋਟੀ ਖਾਵਾਂਗੇ ਬਾਜੀ ਹੋਰੀ ਅਤੇ ਬੱਚੇ ਬੁੱਚੇ ਸਾਰੇ ਅਤੇ ਮੈਂ ਵੀ ਮੇਰੇ ਸਮੈਤ ਬਾਕੀ ਮਾਸ਼ਾਅੱਲਾ ਸਾਗ ਵਗੈਰਾ ਠੀਕ ਹੋ ਗਿਆ ਮੈਂ ਵੀ ਉੱਥੇ ਚੱਲਣਾ ਅਤੇ ਜੋ ਹੈ ਨਾ ਉੱਥੇ ਮਿਲ ਕੇ ਰੋਟੀ ਖਾਂਦੇ ਹਾਂ ਬਾਕੀ ਮਾਸ਼ਾਅੱਲਾ ਬਾਈ ਸਾਨ ਵੀ ਆ ਗਏ ਅਤੇ ਨਾ ਸਾਰਿਆਂ ਨੂੰ ਰੋਟੀ ਮਿਲ ਗਈ ਹੈਗੀ ਅਤੇ ਖਾ ਰਹੇ ਨਾਲ ਬੇਗਮ ਸਾਹਿਬ ਤਾਜ਼ਾ ਤਾਜ਼ਾ ਰੋਟੀਆਂ ਹੋਰ ਹੀ ਪਕਾਈਂਦੀ ਪਈ ਅਤੇ ਅੰਮੀ ਜਾਨ ਵੀ ਖਾ ਰਹੇ ਨੇ ਬਿਲਾਵਲ ਬਾਈ ਸਾਨ ਰਾਵਲ ਅਤੇ ਸਾਰੇ ਖਾ ਰਹੇ ਇਹ ਓਲੇ ਸਾਈਡ 'ਤੇ ਮੇਰੀ ਰੋਟੀ ਪਈ ਹੈ ਅਤੇ ਮੈਂ ਜਾ ਕੇ ਹੁਣ ਖਾਣ ਲੱਗਾ ਹੈਗਾ ਅਤੇ ਸੁਣੇ ਅੱਲਾਹ ਤਾਲਾ ਨੂੰ ਯਾਦ ਕਰਕੇ ਖਾਣਾ ਖਾਂਦੇ ਹਾਂ ਅਤੇ ਜਸਮੀਰ ਬਹਿਣ ਬਾਈ ਨੇ ਖਾਣਾ ਹੈਗਾ ਅਤੇ ਮਾਸ਼ਾਅੱਲਾ ਸਾਗ ਨਾਲ ਆ ਕੇ ਖਾ ਸਕਦੇ ਹੋ ਦੇਖੋ ਮਾਸ਼ਾਅੱਲਾ ਗੇ ਵੀ ਪੈ ਗਿਆ ਅਤੇ ਮਾਸ਼ਾਅੱਲਾ ਬਿਹਤਰੀਨ ਮਜ਼ੇਦਾਰ ਸਾਗ ਪੱਕਾ ਹੋਇਆ ਹੈਗਾ ਅਤੇ ਅੰਮੀ ਜਾਨ ਹੋਰੀ ਖਾ ਰਹੇ ਹੈਗੇ